ਬਾਬਾ ਸ਼ਿਰਚੰਦ ਜੀ ਮਹਾਰਾਜ ਨਿਸ਼ਕਾਮ ਸੇਵਾ ਸੋਸਾਇਟੀ ਦੇ ਵੱਲੋਂ ਦੇਖੋ ਕਿੱਦਾਂ ਲੋਕਾਂ ਦੀ ਕੀਤੀ ਜਾ ਰਹੀ ਹੈ ਸੇਵਾ, ਕਿੱਦਾਂ ਨਿਸ਼ੁਲਕ ਦਿੱਤੀਆਂ ਜਾ ਰਹੀਆਂ ਨੇ ਦੇਸੀ ਦਵਾਈਆਂ। ਮੇਰਾ ਨਾਮ ਦਲੀਪ ਸਿੰਘ ਜੀ, ਮੇਰੀ ਘਰਵਾਲੀ ਨੂੰ ਕੈਂਸਰ ਸੀਗੀ, ਪਹਿਲਾਂ ਇੱਥੇ ਸੀਗੀ, ਗੱਲਦਾਰ ਸੋਲੀ ਜਿਹੀ ਕਢਾਈ ਸੀ, ਉਹਦੇ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਸੀ, ਮੁੜ ਕੇ ਅਸੀਂ ਗੱਲਦਾਰ ਉਹਨਾਂ ਦਾ ਇਹ ਪਾਸਾ ਹੀ ਕਟਾਤਾ ਸੀ, ਫਿਰ ਵੀ ਅਸੀਂ 6 ਮਹੀਨਿਆਂ ਬਾਅਦ ਪਹਿਲਾਂ ਟੈਸਟ ਕਰਾਉਂਦੇ ਰਹੇ ਹਾਂ, ਫਿਰ ਗੱਲਦਾਰ 1 ਸਾਲ ਬਾਅਦ ਕਰਾਉਂਦੇ ਸੀ, ਹੁਣ 2 ਸਾਲ ਬਾਅਦ ਕਰਾਉਂਦੇ ਸੀ, ਹੁਣ ਬਾਬਾ ਜੀ ਦੇ ਦੁਆਰੇ ਪਹੁੰਚ ਗਏ ਹਾਂ, ਬਹੁਤ ਸਾਨੂੰ ਫਾਇਦਾ, ਹੁਣ ਅਸੀਂ ਗੱਲ ਦਾ ਕਰਾਉਣਾ ਹੀ ਕੋਈ ਨਹੀਂ ਟੈਸਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ ਤੁਸੀਂ ਸਭ ਖੂਬੀ ਜਾਣਦੇ ਹੋ ਕਿ ਪੂਰੀ ਦੁਨੀਆ ਦੇ ਵਿੱਚ ਕੋਰੋਨਾ ਵਾਇਰਸ ਦਾ ਇੱਕ ਵੱਡਾ ਖਤਰਾ ਮੰਡਰਾ ਰਿਹਾ ਹੈ, ਜਿਸ ਨੂੰ WHO ਨੇ, ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਵੀ ਇੱਕ ਮਹਾਮਾਰੀ ਐਲਾਨ ਦਿੱਤਾ ਹੈ, ਜਿਸ ਤੋਂ ਬਾਅਦ ਹਰ ਕੋਈ ਆਪਣੇ ਆਪਣੇ ਤਰੀਕੇ ਇਸ ਘਾਤਕ ਵਾਇਰਸ ਤੋਂ ਬਚਣ ਦੇ ਤਰੀਕੇ ਪਾਲ ਰਿਹਾ ਹੈ ਅਤੇ ਹਰ ਉਹ ਅਹਿਤਿਆਤ ਵਰਤ ਰਿਹਾ ਹੈ ਜਿਸ ਦੇ ਸੁਝਾਵ ਹੈਲਥ ਡਿਪਾਰਟਮੈਂਟ ਵੱਲੋਂ ਦਿੱਤੇ ਗਏ ਨੇ। ਇਸ ਲੜੀ ਨੂੰ ਅਗਾਂਹ ਤੋਰਦਿਆਂ ਹੋਇਆਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨਿਸ਼ਕਾਮ ਸੇਵਾ ਸੁਸਾਇਟੀ ਰਜਿਸਟਰ ਦੇ ਵੱਲੋਂ ਇਨਸਾਨਾਂ ਨੂੰ ਕੋਰੋਨਾ ਵਾਇਰਸ ਜਿਹੀ ਘਾਤਕ ਬਿਮਾਰੀ ਨਾਲ ਲੜਨ ਦੇ ਲਈ, ਸਰੀਰ ਨੂੰ ਤੰਦਰੁਸਤ ਰੱਖਣ ਲਈ, ਆਪਣੀ ਇਮਿਊਨਿਟੀ ਸਟਰੋਂਗ ਕਰਨ ਦੇ ਲਈ ਕਰਤਾਰਪੁਰ ਰੋਡ ਜ਼ਿਲ੍ਹਾ ਕਪੂਰਥਲਾ ਵਿਖੇ ਦੇਸੀ ਜੜੀ ਬੂਟੀਆਂ ਨਾਲ ਤਿਆਰ ਕੀਤੀਆਂ ਹੋਈਆਂ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਅਤੇ ਫ੍ਰੀ ਵਿੱਚ ਲੋਕਾਂ ਦਾ ਚੈੱਕਅਪ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਸੰਸਥਾ ਵੱਲੋਂ ਬੀਤੇ ਕਈ ਸਾਲਾਂ ਤੋਂ ਅਜਿਹੀ ਨਿਸ਼ਕਾਮ ਸੇਵਾ ਨਿਭਾਈ ਜਾ ਰਹੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨਿਸ਼ਕਾਮ ਸੇਵਾ ਸੋਸਾਇਟੀ ਦੇ ਮੁੱਖ ਸੇਵਾਦਾਰ ਭਾਈ ਹਰਜੀਤ ਸਿੰਘ ਵੱਲੋਂ ਕੈਂਸਰ ਅਤੇ ਸ਼ੂਗਰ ਜਿਹੀਆਂ ਬਿਮਾਰੀਆਂ ਦਾ ਇਲਾਜ ਵੀਟ ਗ੍ਰਾਸ ਜੂਸ ਦੇ ਮਾਧਿਅਮ ਰਾਹੀਂ ਜੜ੍ਹ ਤੋਂ ਖਤਮ ਕਰਨ ਦੇ ਉਦੇਸ਼ ਨਾਲ ਇਹ ਕਾਰਜ ਆਰੰਭਿਆ ਗਿਆ ਅਤੇ ਇਨਸਾਨੀ ਸਰੀਰ ਦੀ ਇਮਿਊਨਿਟੀ ਸਟਰੋਂਗ ਕਰਨ ਦਾ ਇਹ ਦਾਅਵਾ ਕਰਦੇ ਨੇ। ਹੁਣ ਦੱਸ ਦਈਏ ਕਿ ਇਸ ਸੋਸਾਇਟੀ ਦੇ ਵੱਲੋਂ ਕੈਂਸਰ ਅਤੇ ਸ਼ੂਗਰ ਦੇ ਮਰੀਜ਼ਾਂ ਦਾ ਨਿਸ਼ੁਲਕ ਮੁਫਤ ਇਲਾਜ ਕੀਤਾ ਜਾ ਰਿਹਾ ਹੈ। ਇਸ ਮੌਕੇ ਅਲੱਗ ਅਲੱਗ ਸ਼ਹਿਰਾਂ ਤੋਂ ਆਪਣਾ ਇਲਾਜ ਕਰਾਉਣ ਵਾਸਤੇ ਇਸ ਸਥਾਨ ਤੇ ਪਹੁੰਚੇ ਹੋਏ ਮਰੀਜ਼ਾਂ ਨੇ ਵੀ ਵੀਟ ਗ੍ਰਾਸ ਜੂਸ ਅਤੇ ਦਵਾਈਆਂ ਦੇ ਫਾਇਦੇ ਬਾਰੇ ਮੀਡੀਆ ਨਾਲ ਖਾਸ ਗੱਲਬਾਤ ਕੀਤੀ। ਮੇਰਾ ਨਾਮ ਦਲੀਪ ਸਿੰਘ ਜੀ, ਮੇਰੀ ਘਰਵਾਲੀ ਨੂੰ ਕੈਂਸਰ ਸੀਗੀ, ਪਹਿਲਾਂ ਇੱਥੇ ਸੀਗੀ, ਗੱਲਦਾਰ ਸੋਲੀ ਜਿਹੀ ਕਢਾਈ ਸੀ, ਉਹਦੇ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਸੀ, ਮੁੜ ਕੇ ਅਸੀਂ ਗੱਲਦਾਰ ਉਹਨਾਂ ਦਾ ਇਹ ਪਾਸਾ ਹੀ ਕਟਾਤਾ ਸੀ, ਫਿਰ ਵੀ ਅਸੀਂ 6 ਮਹੀਨਿਆਂ ਬਾਅਦ ਪਹਿਲਾਂ ਟੈਸਟ ਕਰਾਉਂਦੇ ਰਹੇ ਹਾਂ, ਫਿਰ ਗੱਲਦਾਰ 1 ਸਾਲ ਬਾਅਦ ਕਰਾਉਂਦੇ ਸੀ, ਹੁਣ 2 ਸਾਲ ਬਾਅਦ ਕਰਾਉਂਦੇ ਸੀ, ਹੁਣ ਬਾਬਾ ਜੀ ਦੇ ਦਰਬਾਰੇ ਪਹੁੰਚ ਗਏ ਹਾਂ, ਬਹੁਤ ਸਾਨੂੰ ਫਾਇਦਾ, ਹੁਣ ਅਸੀਂ ਗੱਲਦਾਰ ਕਰਾਉਣਾ ਹੀ ਕੋਈ ਨਹੀਂ ਟੈਸਟ, ਉਹਨੂੰ ਪਤਾ ਜੋ ਕੁਛ ਹੋਏਗਾ। ਕਿਹੋ ਜਿਹਾ ਲੱਗ ਰਿਹਾ ਕਿ ਹੁਣ ਜਿੱਦਾਂ ਇੰਨਾ ਫਰਕ ਪਿਆ ਤਾਂ ਦਿਲ ਵਿੱਚ ਕਿੱਦਾਂ ਦੀ ਖੁਸ਼ੀ ਹੈ? ਸਾਨੂੰ ਬਹੁਤ ਹੀ ਆ ਰਹੀ ਹੈ ਜੀ, ਸਾਡੇ ਗੁਆਂਢ ਸੀ ਜੀ, ਅਸੀਂ ਤਾਂ ਗੱਲਦਾਰ ਘਰ 'ਚ ਗੰਗਾ ਆਈ ਨਹਾ ਨਹੀਂ ਹਾਂ ਰਹੇ, ਅਸੀਂ ਤਾਂ ਗੱਲਦਾਰ ਇੱਥੇ ਨਾਲ ਹੀ ਮੇਰੀ ਦੁਕਾਨ ਹੈ, ਅਸੀਂ ਆ ਹੀ ਨਹੀਂ ਹਾਂ ਕਰੀ ਰਹੇ, ਹੁਣ ਅਸੀਂ ਗੱਲਦਾਰ 15 ਦਿਨਾਂ ਤੋਂ ਆ ਰਹੇ ਹਾਂ, ਸਾਨੂੰ ਬਹੁਤ ਫਾਇਦਾ, ਮਹਾਰਾਜ ਤੰਦਰੁਸਤੀਆਂ ਦਏ, ਜਿਹੜੇ ਜਿਹੜੇ ਇੱਥੇ ਆਉਂਦੇ ਨੇ ਗੁਰੂ ਮਹਾਰਾਜ ਉਹਨਾਂ ਦਾ ਭਲਾ ਕਰੇ, ਚੜ੍ਹਦੀ ਕਲਾ ਕਰੇ। ਬਹੁਤ ਜ਼ਿਆਦਾ ਲਾਹੇਵੰਦ ਆ, ਜਿੰਨੇ ਵੀ ਸਾਡੇ ਕੋਲੋਂ ਮਰੀਜ਼ ਸੰਗਤ ਰੂਪ ਦੇ ਵਿੱਚ ਚੱਲ ਕੇ ਆ ਰਹੇ ਆ, ਸਾਰਿਆਂ ਨੂੰ ਵਧੀਆ ਰਿਸਪੋਂਸ ਦੇ ਰਹੇ ਆ, ਸਾਰੇ ਠੀਕ ਆ। ਬਾਕੀ ਤੁਸੀਂ ਸੰਗਤਾਂ ਦੇ ਵੀ ਵਿਊ ਲੈ ਸਕਦੇ। ਬਾਬਾ ਜੀ, ਜਿੱਦਾਂ ਕਿ ਮਤਲਬ ਲੋਕ ਅੱਜ ਕੱਲ੍ਹ ਜਿਹੜੇ ਅੰਗਰੇਜ਼ੀ ਦਵਾਈਆਂ ਵੱਲ ਰੁਝਾਨ ਜ਼ਿਆਦਾ ਵੱਧ ਗਿਆ ਕਿ ਜਲਦੀ ਠੀਕ ਹੋ ਜਾਂਦਾ, ਜਾਂ ਦੇਸੀ ਦਵਾਈਆਂ ਦਾ ਜਿਹੜੀ ਪੈਰਾ ਤਾਂ ਅੰਗਰੇਜ਼ੀ ਤੋਂ ਜ਼ਿਆਦਾ ਪਹੁੰਚਾਉਂਦੇ, ਕੀ ਮੈਸੇਜ ਦੇਣਾ ਚਾਹੋਗੇ, ਕੀ ਮਤਲਬ ਫਰਕ? ਦੇਖੋ, ਅਸੀਂ ਕਿਸੇ ਦਵਾਈ ਨੂੰ ਮਾੜਾ ਨਹੀਂ ਕਹਾਂਗੇ, ਸਾਰੀਆਂ ਠੀਕ ਆ, ਪਰ ਐਲੋਪੈਥਿਕ ਦੇ ਨਾਲੋਂ ਜਿਹੜੇ ਆਯੁਰਵੇਦ ਦੇ ਰਿਜ਼ਲਟ ਲੇਟ ਤਾਂ ਜ਼ਰੂਰ ਆ, ਪਰ ਬਹੁਤ ਵਧੀਆ, ਇਹ ਬਿਮਾਰੀ ਨੂੰ ਜੜੋਂ ਕੱਢ ਰਹੇ ਆ ਔਰ ਫਾਇਦਾ ਬਹੁਤ ਦੇ ਰਹੇ ਆ। ਬਾਕੀ ਜਿਨ੍ਹਾਂ ਨੂੰ ਨਹੀਂ ਕੋਈ ਫਰਕ ਪੈ ਰਿਹਾ, ਉਹ ਸਾਡੇ ਨਾਲ ਸਲਾਹ ਜ਼ਰੂਰ ਕਰਕੇ ਦਿਆ ਜਾਇਆ ਕਰਨ, ਆਪਾਂ ਕੋਈ ਨਾ ਕੋਈ ਉਹਨਾਂ ਦੀ ਜੇ ਡੋਜ਼ ਵੀਟ ਕ੍ਰਾਸ ਦੀ ਘਟਾਉਣੀ ਆ ਜਾਂ ਵਧਾਉਣੀ ਆ ਉਹ ਆਪਾਂ ਕਰਕੇ, ਅਤੇ ਬਾਕੀ ਬਹੁਤ ਵਧੀਆ ਰਿਜ਼ਲਟ ਆ ਰਿਹਾ, ਠੀਕ ਠਾਕ ਹੋ ਜਾਣਗੇ, ਕੋਈ ਐਸੀ ਗੱਲ ਨਹੀਂ। ਪੱਤੜ ਖੁਰਦ ਤੋਂ ਜੀ, ਮੈਨੂੰ ਗੁਰਦੇ ਦੀ ਪ੍ਰੋਬਲਮ ਸੀਗੀ, ਅਤੇ ਜਿੱਦਾਂ ਦਾ ਮੈਂ ਵੀਟ ਗ੍ਰਾਸ ਲੈ ਰਿਹਾ ਹਾਂ ਅਤੇ ਬਿਲਕੁਲ ਠੀਕ ਆ, ਰਿਪੋਰਟਾਂ ਮੇਰੀਆਂ ਠੀਕ ਹੋਣ ਡੀਆਂ ਹੁਣ।
ਅਤੇ ਕੋਈ ਪ੍ਰੋਬਲਮ, ਖੂਨ ਘੱਟਦਾ ਸੀ, ਖੂਨ ਵੀ ਵਧਣ ਲੱਗ ਪਿਆ, ਠੀਕ ਹੈ ਹੁਣ। ਹਾਂਜੀ, ਤੁਸੀਂ ਜਿੱਦਾਂ ਹੁਣ ਲੋਕ ਡਾਕਟਰੀ ਜਿਹੜੀ ਦੂਸਰੀ ਦਵਾਈਆਂ ਖਾਂਦੇ, ਅੰਗਰੇਜ਼ੀ ਦਵਾਈਆਂ ਖਾਂਦੇ ਆ, ਇਹ ਦਵਾਈ ਨਾਲ ਇੰਨਾ ਫਰਕ ਪੈ ਰਿਹਾ, ਤੁਸੀਂ ਕੀ ਲੋਕਾਂ ਨੂੰ ਕਹਿਣਾ ਚਾਹੋਗੇ? ਅਸੀਂ ਕਹਿੰਦੇ ਵੀ ਇਹ ਸਭ ਤੋਂ ਵਧੀਆ ਚੀਜ਼ ਆ ਜੀ, ਇਹ ਲਓ, ਬੀਟ ਗ੍ਰਾਸ ਲਓ, ਦਵਾਈਆਂ ਲਓ, ਬਾਬਾ ਜੀ ਦਿੰਦੇ ਦਵਾਈ ਵੀ ਦਿੰਦੇ ਆ, ਅਤੇ ਬਹੁਤ ਵਧੀਆ ਰਿਜ਼ਲਟ ਆ ਰਿਹਾ ਜੀ। ਹਾਂਜੀ, ਰਾਕੇਸ਼ ਕੁਮਾਰ ਸੂਦ ਜੀ, ਨਿਊ ਮਾਡਲ ਟਾਊਨ ਕਪੂਰਥਲਾ ਤੋਂ। ਸਰ, ਤੁਸੀਂ ਇੱਥੇ ਆਏ ਹੋ, ਵੀਟ ਗ੍ਰਾਸ ਦਾ ਲੰਗਰ ਲੈ ਰਹੇ ਹੋ, ਕੀ ਕੀ ਫਾਇਦਾ ਹੋਇਆ? ਮੈਂ ਜੀ 9 ਤਰੀਕ ਨਾਲ ਨਰੇਸ਼ ਖੋਸਲਾ ਜੀ ਨੇ ਤੁਹਾਡਾ ਚੈਨਲ ਦੇਖਿਆ, ਅਤੇ ਉਸ ਤੋਂ ਬਾਅਦ ਮੈਂ ਬਾਬਾ ਹਰਜੀਤ ਸਿੰਘ ਨਾਲ ਆਪਣੇ ਫੋਨ ਦੇ ਉੱਪਰ ਕੰਟੈਕਟ ਕੀਤਾ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਔਰ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ, ਅਤੇ ਉਹਨਾਂ ਨੂੰ ਮੈਂ 10 ਤਰੀਕ ਤੋਂ ਵੀਟ ਗ੍ਰਾਸ ਪੀਣਾ ਸ਼ੁਰੂ ਕੀਤਾ, ਅੱਜ ਦੀ ਡੇਟ 'ਚ ਮੈਨੂੰ ਕਾਫੀ ਰਾਹਤ ਹੈ। ਮੇਰੀ ਵੱਡੀ ਭੈਣ ਜੀ ਨੂੰ ਕੈਂਸਰ ਦਾ ਰੋਗ ਸੀ ਪੇਟ ਦੇ ਵਿੱਚ, ਹੁਣ ਇਸ ਟਾਈਮ ਬਿਲਕੁਲ ਠੀਕ ਆ, ਰਾਮਦਾਸ ਹਸਪਤਾਲ ਵਿੱਚੋਂ ਚੈੱਕਅਪ ਉਹਨਾਂ ਕਰਾਇਆ, ਕੈਂਸਰ ਬਹੁਤ ਘੱਟ ਆਈ ਆ, ਇਨਫੈਕਸ਼ਨ ਹੈ ਥੋੜ੍ਹੀ ਬਹੁਤੀ, ਉਹ ਠੀਕ ਹੋ ਜੂਗੀ। ਬੀਟ ਗ੍ਰਾਸ ਚੱਲਦੇ ਨੂੰ ਮਹੀਨੇ ਤੋਂ, ਅੱਜ 35-36 ਦਿਨ ਹੋ ਗਿਆ ਚੱਲਦੇ ਨੂੰ, ਬਿਲਕੁਲ ਠੀਕ ਹੈ। ਕੀ ਨਾਮ ਕੀ ਹੈ? ਮੇਰਾ ਨਾਮ ਪਰਵਿੰਦਰ ਕੌਰ, ਉਹਨਾਂ ਦਾ ਨਾਮ ਹਰਭਜਨ ਕੌਰ, ਜਲੰਧਰ ਤੋਂ ਜੀ। ਗੁਰਪ੍ਰਿਓ, ਅਸੀਂ ਬੇਸ਼ੱਕ ਅੱਜ ਐਲੋਪੈਥੀ ਦਵਾਈਆਂ ਦੇ ਵੱਲ ਬਹੁਤ ਜ਼ਿਆਦਾ ਝੁੱਕ ਗਏ ਹਾਂ, ਪਰ ਆਯੁਰਵੇਦਿਕ ਦਵਾਈਆਂ ਅਜਿਹੀਆਂ ਨੇ ਜੋ ਬੇਸ਼ੱਕ ਅਸਰ ਕਰਨ ਵਿੱਚ ਥੋੜ੍ਹਾ ਸਮਾਂ ਜ਼ਰੂਰ ਲੈਂਦੀਆਂ ਨੇ, ਪਰ ਇਹ ਦਵਾਈਆਂ ਉਹ ਨੇ ਜੋ ਜੜ੍ਹ ਤੋਂ ਹੀ ਬਿਮਾਰੀ ਨੂੰ ਮੁਕਾ ਦਿੰਦੀਆਂ ਨੇ, ਅਤੇ ਆਯੁਰਵੇਦ ਦਾ ਅਥਾਹ ਗਿਆਨ, ਅਥਾਹ ਭੰਡਾਰ ਜਿਸ ਦੇ ਕੋਲ ਵੀ ਮੌਜੂਦ ਹੈ, ਉਹ ਇਨਸਾਨ ਮਰਦੇ ਹੋਏ ਨੂੰ ਜਿਉਂਦਾ ਕਰਨ ਦੀ ਕਸ਼ਮਤਾ ਰੱਖਦਾ ਹੈ। ਅਤੇ ਕਿਤੇ ਨਾ ਕਿਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨਿਸ਼ਕਾਮ ਸੇਵਾ ਸੁਸਾਇਟੀ ਇਹਨਾਂ ਗੱਲਾਂ ਨੂੰ ਸਾਬਿਤ ਕਰਦੇ ਹੋਏ ਨਜ਼ਰ ਆ ਰਹੇ ਨੇ, ਜੋ ਬੀਤੇ ਲੰਬੇ ਸਮੇਂ ਤੋਂ ਨਿਸ਼ਕਾਮ ਸੇਵਾ ਕਰ ਰਹੇ ਨੇ, ਅਤੇ ਬਹੁਤ ਸਾਰੇ ਮਰੀਜ਼ਾਂ ਨੂੰ ਸ਼ੂਗਰ ਅਤੇ ਕੈਂਸਰ ਜਿਹੀਆਂ ਘਾਤਕ ਬਿਮਾਰੀਆਂ ਤੋਂ ਨਿਜਾਤ ਦਵਾ ਚੁੱਕੇ ਨੇ, ਅਤੇ ਹੁਣ ਕੋਰੋਨਾ ਵਾਇਰਸ ਨਾਲ ਲੜਨ ਵਾਸਤੇ ਵੀ ਲੋਕਾਂ ਨੂੰ ਤੰਦਰੁਸਤ ਕਰ ਰਹੇ ਨੇ। ਅਜਿਹੀਆਂ ਸੇਵਾ ਸੁਸਾਇਟੀਜ਼ ਦੇ ਨਾਲ ਜੁੜ ਕੇ ਸਾਨੂੰ ਵੱਧ ਚੜ੍ਹ ਕੇ ਅਜਿਹੀਆਂ ਸੁਸਾਇਟੀਜ਼ ਦਾ ਸਾਥ ਦੇਣਾ ਚਾਹੀਦਾ ਹੈ ਜੋ ਨਿਸ਼ਕਾਮ ਸੇਵਾ ਕਰਦੇ ਨੇ ਲੋਕ ਭਲਾਈ ਵਾਸਤੇ, ਸਰਬੱਤ ਦੇ ਭਲੇ ਵਾਸਤੇ। ਤੁਸੀਂ ਸਭ ਇਸ ਮਸਲੇ 'ਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਗੁਰਬਾਣੀ ਅਖੰਡਬਾਣੀ ਵਾਸਤੇ ਕਪੂਰਥਲਾ ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀ ਹਰ ਗਤੀਵਿਧੀ, ਸੱਤਾ ਅਤੇ ਸਿਆਸਤ ਦੀ ਹਰ ਖਬਰ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ, ਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।